Sati. कोट पराध हमारे खंडो अनेक विधि समझाओ हम अज्ञान अलभ मत थोरी तुम्हें अपन बिरद रखा तुम्हारी शरण तुम्हारी आसा तुम ही सजन सुहेले राखो राखण हार दयाला नानक करके गुंडे परम सम्मान योग सतगुरु गुरु गरीब निवाज पिता चावर शतर तखत दे मालिक दास पठाने की जोत शब्द गुरु ਤੁਹਾਨੂੰ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਅੱਜ ਦੇ ਵਿਸ਼ੇਸ਼ ਸਮਾਗਮਾਂ ਦੀਆਂ ਹਾਜ਼ਰੀਆਂ ਭਰ ਰਹੇ ਅਤਿ ਸਤਿਕਾਰਯੋਗ ਸਤਿ ਸੰਗੀ ਪਿਆਰਿਓ ਸ਼੍ਰੀ ਗੁਰੂ ਹਰਿਰਾਏ ਪਾਤਸ਼ਾਹ ਸੱਤਵੇਂ ਮਾਲਕ ਜੀ ਤਿੰਨਾਂ ਦੇ ਪਾਵਨ ਪ੍ਰਕਾਸ਼ ਪੁਰਬ ਮੁੱਖ ਰੱਖਦਿਆਂ ਹੋਇਆਂ ਵਿਸ਼ੇਸ਼ ਤੌਰ 'ਤੇ ਅੱਜ ਦੀਵਾਨ ਸਜਾਏ ਗਏ ਹਨ ਭਾਈ ਸਾਹਿਬ ਜੀ ਗੁਰੂ ਮਹਿਮਾ ਦੇ ਵਿੱਚ ਗੁਰੂ ਸ਼ੋਭਾ ਦੇ ਵਿੱਚ ਕੀਰਤਨ ਆਪ ਸੰਗਤਾਂ ਨੂੰ ਸਰਵਨ ਕਰਵਾ ਰਹੇ ਸਨ ਨਾਰਾਇਣ ਨਰਪਤ ਨਮਸਕਾਰੈ ਐਸੇ ਗੁਰ ਕੋ ਬਲ ਬਲ ਜਾਈਐ ਆਪ ਮੁਕਤ ਮੋਹਿ ਤਾਰੈ ਗੁਰ ਜੈਸਾ ਨਾਹੀ ਕੋ ਦੇਵ ਜਿਸ ਮਸਤਕ ਭਾਗ ਸੋ ਲਾਗਾ ਸੇ ਗੁਰੂ ਦੀ ਕੋਈ ਬਰਾਬਰੀ ਨਹੀਂ ਕਰ ਸਕਦਾ ਜੇਵਟ ਆਪ ਜਾਣੇ ਆਪ ਆਪ ਜਿੰਨਾ ਵੱਡਾ ਉਹ ਆਪ ਹੈ ਉਹ ਆਪ ਹੀ ਜਾਣ ਸਕਦਾ ਹੈ ਆਪਣੀ ਮਹਿਮਾ ਨੂੰ ਆਪਣੀ ਸ਼ੋਭਾ ਨੂੰ ਏਵਟ ਉੱਚਾ ਹੋਵੇ ਕੋਈ ਜਿਹਨੂੰ ਜਾਣਨਾ ਹੈ ਤਾਂ ਉਹਦੇ ਵਰਗਾ ਹੋਣਾ ਪਵੇਗਾ ਪਰ ਉਹਦੇ ਵਰਗਾ ਕੋਈ ਦੂਜਾ ਹੈ ਹੀ ਨਹੀਂ ਜਿਸ ਕਰਕੇ ਸਹਿਬ ਕਹਿੰਦੇ ਏਵਡ ਉੱਚਾ ਜਾਣੈ ਕੋਈ ਤੇ ਸੂਚੇ ਕੋ ਜਾਣੈ ਸੋਈ ਆਓ ਕਰੋ ਕਿਰਪਾ ਜਿੰਨੀ ਦੇਰ ਆਪਾਂ ਗੁਰੂ ਚਰਨਾਂ ਵਿੱਚ ਬਿਰਾਜਮਾਨ ਰਹਿਣਾ ਹੈ ਇਕਾਗਰਤਾ ਦੀ ਦਾਤ ਬਖਸ਼ਦਿਆਂ ਹੋਇਆਂ ਵਿਚਾਰਾਂ ਦੀ ਆਪਾਂ ਸਾਂਝ ਪਾ ਸਕੀਏ ਗੁਰੂ ਹਰਿਰਾਏ ਮਹਾਰਾਜ ਜੀ ਦਾ ਇਤਿਹਾਸ ਕੀ ਹੈ ਬਹੁਤ ਘੱਟ ਵਿਚਾਰਿਆ ਜਾਂਦਾ ਹੈ ਪਿਛਲੇ ਦਿਨੀ ਗੁਰੂ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ ਮਨਾਇਆ ਗਿਆ ਉਦੋਂ ਵੀ ਦੋ ਕੁ ਬੇਨਤੀਆਂ ਕੀਤੀਆਂ ਸਨ ਅੱਜ ਵੀ ਸੰਖੇਪ ਦੇ ਵਿੱਚ ਗੁਰੂ ਸਾਹਿਬ ਜੀ ਦੇ ਜੀਵਨ ਵਿੱਚੋਂ ਆਪਾਂ ਕੋਈ ਸਿੱਖਿਆ ਨੂੰ ਸਾਂਝਾ ਕਰੀਏ ਉਸ ਸਿੱਖਿਆ ਅਨੁਸਾਰ ਚੱਲ ਸਕੀਏ ਵਿਚਾਰ ਸਕੀਏ ਧਾਰ ਸਕੀਏ ਪ੍ਰਚਾਰ ਸਕੀਏ ਇਸ ਮਨਸਾ ਨੂੰ ਮੁੱਖ ਰੱਖਦਿਆਂ ਹੋਇਆ ਕਰੋ ਕਿਰਪਾ ਗੁਰੂ ਪਿਆਰੇ ਸਾਧ ਸੰਗਤ ਜੀ ਵਿਚਾਰਾਂ ਨੂੰ ਆਰੰਭੀਏ ਕੋਈ ਰਸਨਾ ਵਾਂਝੀ ਨਾ ਰਹੇ ਗੁਰੂ ਸਾਹਿਬ ਜੀ ਨੂੰ ਸੀਸ ਝੁਕਾਉਂਦਿਆਂ ਹੋਇਆ ਬੜੇ ਪ੍ਰੇਮ ਅਦਬ ਸਤਿਕਾਰ ਸਾਹਿਤ ਗੱਜ ਵੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਣੀ ਦੇ ਵਿੱਚ ਗੁਰੂ ਨੂੰ ਬੜੇ ਨਾਵਾਂ ਦੇ ਨਾਲ ਸਤਿਕਾਰਿਆ ਗਿਆ ਹੈ ਬੜੇ ਨਾਮ ਸਾਹਮਣੇ ਆਉਂਦੇ ਹਨ ਉਹਨਾਂ ਨਾਵਾਂ ਦੇ ਵਿੱਚ ਆਪਾਂ ਕਈ ਵਾਰੀ ਸ਼ਰਧਾ ਵਿੱਚ ਗੁਰੂ ਸਾਹਿਬ ਜੀ ਦੇ ਪ੍ਰੇਮ ਦੇ ਵਿੱਚ ਕਹਿ ਦਿੰਦੇ ਹਾਂ ਕਿ ਗੁਰੂ ਅੰਤਰਜਾਮੀ ਹੈ ਅੰਤਰਜਾਮੀ ਰਾਖਾ ਏਕ ਹਮਾਰਾ ਸਵਾਮੀ ਸਗਲ ਘਟਾਂ ਕਾ ਅੰਤਰਜਾਮੀ
ਅੰਤਰਜਾਮੀ ਪੁਰਖ ਪਿਤਾ ਤੇ ਸ਼ਰਧਾ ਮਨ ਕੀ ਪੂਰੇ। ਉਹ ਅੰਤਰਜਾਮੀ ਹੈ, ਕੋਈ ਸ਼ੱਕ ਨਹੀਂ ਹੈ, ਪਰ ਇਹ ਗੁਣ ਕੋਈ ਬਹੁਤਾ ਵੱਡਾ ਨਹੀਂ ਹੈ। ਖਿਮਾ ਕਰਨਾ, ਇੱਕ ਮਿੰਟ ਜ਼ਰੂਰ ਸੁਣ ਲਿਓ। ਇਹ ਗੁਣ ਹਰੇਕ ਵਿੱਚ ਹੁੰਦਾ ਹੈ, ਸਾਡੇ ਵਿੱਚ ਵੀ ਹੈ, ਇਹ ਗੁਣ ਸਾਰੇ ਵਿੱਚ ਹੁੰਦਾ ਹੈ, ਪਰ ਗੁਰੂ ਦੇ ਵਿੱਚ ਅੰਤਰਜਾਮੀ ਦੇ ਨਾਲ ਇੱਕ ਗੁਣ ਹੋਰ ਹੈ ਜਿਹੜਾ ਸਾਰਿਆਂ ਵਿੱਚ ਨਹੀਂ ਹੁੰਦਾ। ਫਿਰ ਬੇਨਤੀ ਸੁਣਿਓ, ਅੰਤਰਜਾਮੀ ਸਾਰੇ ਹੀ ਹਨ, ਸਾਰਿਆਂ ਨੂੰ ਅੰਤਰਜਾਮਤਾ ਦਾ ਗੁਣ ਹੈ। ਵੱਡੇ ਭਰਾ ਨੇ ਆਪਣੀ ਬੱਚੀ ਦਾ ਕਰਨਾ ਵਿਆਹ, ਦਿਨ ਨੇੜੇ ਆ ਰਹੇ ਹਨ, ਪੈਲਸ ਬੁੱਕ ਕੀਤੇ ਜਾ ਰਹੇ ਹਨ, ਕਾਰਡ ਛਪਵਾਏ ਜਾ ਰਹੇ ਹਨ, ਨਵੇਂ ਕੱਪੜੇ ਖਰੀਦੇ ਜਾ ਰਹੇ ਹਨ, ਘਰ ਦਾ ਸਾਜੋ ਸਮਾਨ ਤਿਆਰ ਕੀਤਾ ਜਾ ਰਿਹਾ ਹੈ, ਘਰ ਦੀਆਂ ਸਫਾਈਆਂ ਕੀਤੀਆਂ ਜਾ ਰਹੀਆਂ ਹਨ, ਪਰ ਕੁਝ ਕੁ ਲੋੜ ਪੈ ਗਈ। ਇੱਕੋ ਦਮ ਧਿਆਨ ਆਉਂਦਾ ਕਿ ਚਲੋ ਛੋਟੇ ਕੋਲ ਚੱਲਦੇ ਹਾਂ, ਆਖਰ ਭਰਾ ਹੈ ਆਪਣਾ। ਸਫ਼ਰ ਤੈਅ ਕੀਤਾ, ਕਰਦਿਆਂ ਕਰਾਉਂਦਿਆਂ ਆਪਣੇ ਭਰਾ ਕੋਲ ਪਹੁੰਚਿਆ, ਆਪਣੇ ਭਰਾ ਦੇ ਕੋਲ ਗਿਆ, ਦਰਵਾਜ਼ਾ ਖਟਖਟਾਇਆ, ਅੰਦਰੋਂ ਛੋਟਾ ਵੀਰ ਨਿਕਲਿਆ, ਬੜੇ ਵੀਰ ਨੂੰ ਵੇਖ ਕੇ ਖੁਸ਼ ਹੋ ਗਿਆ ਕਿ ਵੀਰ ਜੀ, ਭਰਾ ਜੀ, ਭਾਅ ਜੀ, ਤੁਸੀਂ ਘਰ ਆਇਓ, ਮੈਨੂੰ ਬੁਲਾ ਲੈਂਦੇ, ਮੈਂ ਹਾਜ਼ਰ ਹੋ ਜਾਂਦਾ। ਉਹ ਕਹਿੰਦੇ ਕੋਈ ਗੱਲ ਨਹੀਂ, ਮੇਰਾ ਚਿੱਤ ਕੀਤਾ ਕਿ ਤੈਨੂੰ ਮਿਲ ਕੇ ਆਵਾਂ, ਇਸ ਕਰਕੇ ਮੈਂ ਆ ਗਿਆ। ਬੈਠਿਆ ਹੀ ਹੈ ਜੇ, ਅਜੇ ਵੱਡਾ ਭਰਾ ਬੈਠਿਆ ਹੀ ਹੈ, ਛੋਟਾ ਉਸੇ ਸਮੇਂ ਜਾਣ ਜਾਂਦਾ ਹੈ। ਹਰ ਕੋਈ ਅੰਤਰਜਾਮੀ ਹੈ। ਛੋਟੇ ਨੂੰ ਜਦੇ ਪਤਾ ਲੱਗ ਗਿਆ ਕਿ ਇਹਦੀ ਬੱਚੀ ਦਾ, ਮੇਰੀ ਭਤੀਜੀ ਦਾ ਵਿਆਹ ਹੈ, ਅਤੇ ਜੇ ਇਹਨਾਂ ਦਿਨਾਂ ਵਿੱਚ ਆਇਆ ਹੈ ਨਾ, ਤਾਂ ਉਹ ਸਮਝ ਗਏ ਕਾਹਦੇ ਵਾਸਤੇ ਆਇਆ ਹੈ। ਅਸੀਂ ਵੀ ਜਾਣ ਜਾਂਦੇ ਹਾਂ, ਅੰਤਰਜਾਮੀ ਹਰ ਕੋਈ ਹੋ ਸਕਦਾ, ਸਾਰੇ ਵਿੱਚ ਗੁਣ ਹੈ, ਅੰਤਰਜਾਮੀ ਕੋਈ ਵੀ ਹੋ ਸਕਦਾ। ਉਸੇ ਸਮੇਂ ਸਮਝ ਗਿਆ ਕਿ ਇਹਨੂੰ ਲੋੜ ਹੋਵੇਗੀ, ਇਹਦੇ ਖਰਚੇ ਹੁਣ ਵੱਡੇ ਹਨ, ਇਹਨੂੰ ਲੋੜ ਬਹੁਤੀ ਹੈ, ਇਹ ਕੁਝ ਨਾ ਕੁਝ ਮੇਰੇ ਕੋਲ ਮੰਗੇਗਾ। ਪਰ ਉਸੇ ਸਮੇਂ ਆਪਣੀ ਚਾਲ ਖੇਡਦਾ ਹੈ ਛੋਟਾ। ਉਹ ਕਹਿੰਦਾ ਹਾਂਜੀ ਭਰਾ ਜੀ, ਤੁਸੀਂ ਚਲੋ ਆਏ, ਬੜੀ ਕੋਸ਼ਿਸ਼ ਕੀਤੀ, ਮੇਰੇ ਕੋਲ ਆ ਨਹੀਂ ਹੋਇਆ, ਚੁਬਾਰਾ ਛੱਤਣਾ ਹੈ, ਬੱਚੇ ਨੂੰ ਪੜ੍ਹਾਈ ਵਾਸਤੇ ਬੜੀ ਦੂਰ ਭੇਜਣਾ ਹੈ, ਫਲਾਣੇ ਦਾ ਕਰਜ਼ਾ ਸਿਰ ਦੇ ਉੱਤੇ ਚੜ੍ਹਿਆ। ਉਹਦੇ ਕਹਿਣ ਤੋਂ ਪਹਿਲਾਂ ਹੀ ਰੋਣੇ ਧੋਣੇ ਸ਼ੁਰੂ ਕਰ ਦਿੱਤੇ। ਅੰਤਰਜਾਮੀ ਤਾਂ ਹੈ, ਇਹ ਤਾਂ ਜਾਣ ਲਿਆ ਕਿ ਇਹਨੂੰ ਲੋੜ ਹੈ, ਮੇਰੇ ਵੱਡੇ ਭਰਾ ਨੂੰ ਅੱਜ ਲੋੜ ਹੈ, ਮੈਨੂੰ ਇਹਦੀ ਮੁਸੀਬਤ ਸਮੇਂ, ਔਖਿਆਈ ਸਮੇਂ ਨਾਲ ਖੜ੍ਹਨਾ ਚਾਹੀਦਾ, ਪਰ ਉਹਦੀ ਮਦਦ ਨਹੀਂ ਕਰਦਾ। ਸਾਡੇ ਵਿੱਚ ਵੀ, ਅਸੀਂ ਵੀ ਇਹ ਗੁਣ ਰੱਖਦੇ ਹਾਂ। ਅੰਤਰਜਾਮੀ ਹੋਣਾ ਕੋਈ ਵੱਡੀ ਗੱਲ ਨਹੀਂ ਹੈ, ਪਰ ਸ਼੍ਰੀ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਇੱਕ ਬਚਨ ਬਖਸ਼ਿਆ, ਸੋਠ ਰਾਗ ਵਿੱਚ ਗੁਣਾਮਾ ਆਉਂਦਾ ਹੈ, ਉਹਦੇ ਅੰਦਰ ਗੁਰੂ ਸਾਹਿਬ ਜੀ ਕਹਿੰਦੇ ਅੰਤਰਜਾਮੀ ਸਾਰੇ ਹੋ ਸਕਦੇ ਨੇ, ਪਰ ਮੇਰਾ ਗੁਰੂ ਅੰਤਰਜਾਮੀ ਦੇ ਨਾਲ ਨਾਲ ਕਰਨੇ ਹਾਰਾ ਵੀ ਹੈ। ਸ਼ਬਦ ਦੀਆਂ ਤੁਕਾਂ ਸਭ ਨੂੰ ਚੇਤੇ, ਉੱਥੇ ਸਾਹਿਬ ਕਹਿੰਦੇ ਅੰਤਰਜਾਮੀ ਕਰਨੇ ਹਾਰਾ, ਸੋਈ ਖਸਮ ਹਮਾਰਾ, ਨਿਰਭਉ ਭਏ ਗੁਰ ਚਰਨੀ ਲਾਗੇ, ਇੱਕ ਰਾਮ ਨਾਮ ਅਧਾਰਾ। ਸੰਸਾਰ ਦੇ ਲੋਕੋ, ਤੁਸੀਂ ਅੰਤਰਜਾਮੀ ਹੋ ਸਕਦੇ ਹੋ, ਅੰਤਰਜਾਮੀ ਹੋ ਕੇ ਕਿਸੇ ਦੀ ਅੰਦਰ ਦੀ ਜਾਣ ਕੇ ਟਲ ਸਕਦੇ ਹੋ, ਪਿੱਛੇ ਹੋ ਸਕਦੇ ਹੋ, ਪਰ ਮੇਰਾ ਗੁਰੂ ਅੰਦਰ ਦੀ ਜਾਣ ਕੇ ਪਿੱਛੇ ਨਹੀਂ ਹੁੰਦਾ, ਉਹ ਕਰਨੇ ਹਾਰਾ ਵੀ ਹੈ। ਕਰਨੇ ਹਾਰਾ ਹਰ ਕੋਈ ਨਹੀਂ ਹੋ ਸਕਦਾ, ਅੰਤਰਜਾਮੀ ਕਰਨੇ ਹਾਰਾ, ਸੋਈ ਖਸਮ ਹਮਾਰਾ। ਵੈਸੇ ਬੜੇ ਗੁਣ ਹਨ ਗੁਰੂ ਦੇ, ਪਰ ਉਹਨਾਂ ਗੁਣਾਂ ਵਿੱਚੋਂ ਚਲੋ ਆਪਾਂ ਅੱਜ ਦੇ ਕਥਾ ਦੇ ਵਿੱਚ ਇਹੀ ਗੁਣ ਨਾਲ ਲੈ ਕੇ ਚੱਲੀਏ ਕਿ ਉਹ ਅੰਤਰਜਾਮੀ ਵੀ ਹੈ ਅਤੇ ਕਰਨੇ ਹਾਰਾ ਵੀ ਹੈ। ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ, ਉਹਨਾਂ ਦੇ ਘਰ ਵਿੱਚ ਪੰਜ ਪੁੱਤਰ ਇੱਕ ਧੀ, ਪੰਜ ਪੁੱਤਰਾਂ ਵਿੱਚੋਂ ਸਭ ਤੋਂ ਵੱਡੇ ਬਾਬਾ ਗੁਰਦਿੱਤਾ ਜੀ। ਬਾਬਾ ਗੁਰਦਿੱਤਾ ਜੀ ਦੇ ਘਰ ਦੋ ਪੁੱਤਰਾਂ ਨੇ ਜਨਮ ਲਿਆ, ਸ਼੍ਰੀ ਗੁਰੂ ਹਰਿਰਾਇ ਸਾਹਿਬ ਅਤੇ ਧੀਰ ਮੱਲ। ਸ਼੍ਰੀ ਗੁਰੂ ਹਰਿਰਾਇ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ, ਜੋ ਆਪਾਂ ਪ੍ਰਕਾਸ਼ਪੁਰ ਮਨਾ ਰਹੇ ਹਾਂ ਅੱਜ ਕੀਰਤਪੁਰ ਸਾਹਿਬ ਦੀ ਧਰਤੀ 'ਤੇ। ਇਹ ਸ਼੍ਰੀ ਗੁਰੂ ਹਰਿਰਾਇ ਮਹਾਰਾਜ ਜੀ ਦਾ ਪ੍ਰਕਾਸ਼ 1631 ਦੇ ਵਿੱਚ ਹੋਇਆ। ਅਤੇ ਦੇਖੋ, ਇੱਕ ਬੇਨਤੀ ਹੋਰ ਕਰਨੀ ਹੈ, ਬਾਬਾ ਗੁਰਦਿੱਤਾ ਜੀ ਬੜੀ ਛੇਤੀ ਚਲਾਣਾ ਕਰਕੇ, ਇਹ ਪਹਿਲੀ ਵਾਰੀ ਹੋਇਆ ਕਿ ਕਿਸੇ ਦਾਦੇ ਨੇ, ਇਤਿਹਾਸ ਦੇ ਵਿੱਚ ਜਿਹੜਾ ਜ਼ਿਕਰ ਹੁੰਦਾ, ਆਪਣੇ ਪੋਤਰੇ ਨੂੰ ਆਪਣੀ ਨਿਗਰਾਨੀ ਦੇ ਵਿੱਚ ਪਾਲਿਆ। ਅਤੇ ਜਿਹੜੇ ਕਥਾ ਸੁਣਦੇ ਹਨ, ਆਉਂਦੇ ਹਨ, ਹਾਜ਼ਰੀ ਭਰਦੇ ਹਨ, ਉਹਨਾਂ ਨੂੰ ਪਤਾ ਇੱਕ ਬੇਨਤੀ ਪਿੱਛੇ ਕੀਤੀ ਕਿ ਅਸੀਂ ਬਹੁਤਾ ਇਤਿਹਾਸ ਇਹ ਦੁਹਰਾਇਆ, ਸਾਨੂੰ ਪਤਾ ਲੱਗ ਗਿਆ ਸਾਖੀ ਦਾ
ਕਿ ਦਾਦੀ ਮਾਂ ਨੇ ਕਿਵੇਂ ਪੋਤਰਿਆਂ ਨੂੰ ਸਿੱਖਿਆਵਾਂ ਦੇ ਕੇ ਨੀਹਾਂ ਵਿੱਚ ਖੜਨ ਦੇ ਲਾਇਕ ਬਣਾਇਆ। ਦਾਦੀ ਅਤੇ ਪੋਤਰਿਆਂ ਦਾ ਪਤਾ ਹੈ ਸਾਨੂੰ, ਇਤਿਹਾਸ ਵਿੱਚ ਬੜਾ ਦੁਹਰਾਇਆ ਜਾਂਦਾ ਹੈ, ਪਰ ਇਤਿਹਾਸ ਵਿੱਚ ਨਾਨੀ ਅਤੇ ਦੋਤਰੇ ਦੀ ਵੀ ਕਹਾਣੀ ਹੈ। ਉਹ ਹੈ ਭਾਈ ਜੇਠਾ ਜੀ, ਜਦੋਂ ਯਤੀਮ ਹੋਏ, ਮਾਤਾ ਪਿਤਾ ਦਾ ਸਾਇਆ ਸਿਰ ਤੋਂ ਉੱਠ ਗਿਆ, ਉਸ ਸਮੇਂ ਨਾਨੀ ਨੂੰ ਚਿੰਤਾ ਹੈ ਕਿਤੇ ਮੇਰਾ ਦੋਤਰਾ ਮਾੜੀ ਸੰਗਤ ਵਿੱਚ ਨਾ ਫਸ ਜਾਵੇ। ਉਹ ਇੱਕੋ ਦਮ ਘਰ ਪਹੁੰਚ ਕੇ ਆਪਣੇ ਦੋਤਰੇ ਨੂੰ ਗੁਰੂ ਅਮਰਦਾਸ ਜੀ ਦੀ ਹਜ਼ੂਰੀ ਵਿੱਚ ਲੈ ਜਾਂਦੀ ਹੈ। ਜੇ ਦਾਦੀ ਅਤੇ ਪੋਤਰਿਆਂ ਦਾ ਇਤਿਹਾਸ ਵੀ ਜ਼ਿਕਰ ਹੈ ਤਾਂ ਨਾਨੀ ਅਤੇ ਦੋਤੇ ਦੋਤਰੀਆਂ ਦਾ ਵੀ ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ। ਇਹ ਵੀ ਆਪ ਸਾਰੀਆਂ ਸੰਗਤਾਂ ਨੂੰ ਪਤਾ ਹੈ ਕਿ ਨਾਨਾ ਅਤੇ ਉੱਤੇ ਫਿਰ ਦੋਤੇ ਦਾ ਜ਼ਿਕਰ। ਸ਼੍ਰੀ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਕੁਝ ਕੁ ਮਹੀਨਿਆਂ ਦੇ ਹਨ, ਜ਼ਮੀਨ 'ਤੇ ਖੇਡਦੇ ਹਨ, ਰੁੜਦੇ ਹਨ। ਜਦੋਂ ਸਹਾਰਾ ਲੈ ਕੇ ਪਲੰਗ ਦਾ ਉੱਠਦੇ ਹਨ, ਮੰਜੀ ਹਿੱਲ ਜਾਂਦੀ ਹੈ ਅਤੇ ਗੁਰੂ ਅਮਰਦਾਸ ਮਹਾਰਾਜ ਜੀ ਨਾਨਾ ਜੀ ਹਨ, ਗੁਰੂ ਅਰਜਨ ਸਾਹਿਬ ਜੀ ਦੇ ਨਾਨੇ ਅਤੇ ਦੋਤੇ ਦਾ ਜ਼ਿਕਰ ਇਤਿਹਾਸ ਵਿੱਚ ਹੈ। ਉੱਥੇ ਨਾਨਾ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ, ਕਿਹੜਾ ਪੁਰਖ ਹੈ ਜਿਹਨੇ ਸਾਡੀ ਮੰਜੀ ਹਿਲਾਈ? ਉਸ ਸਮੇਂ ਬੀਬੀ ਭਾਨੀ ਜੀ ਬੋਲੇ, ਕਹਿੰਦੇ ਕਿ ਤੁਹਾਡਾ ਦੋਤਾ ਹੈ ਪਿਤਾ ਜੀ। ਅਤੇ ਨਾਨਾ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ, ਨਹੀਂ, ਦੋਹਿਤਾ ਬਾਣੀ ਕਾ ਦੋਹਿਤਾ। ਇੱਕ ਨਾਨੇ ਅਤੇ ਦੋਤਰੇ ਦੀ ਕਹਾਣੀ ਇਤਿਹਾਸ ਵਿੱਚ। ਅੱਜ ਜਿਹੜੀ ਵਿਚਾਰ ਆਪਾਂ ਸਾਂਝੇ ਕਰ ਰਹੇ ਹਾਂ ਕਿ ਦਾਦੀ ਅਤੇ ਪੋਤਰੇ, ਨਾਨੀ ਅਤੇ ਦੋਤਰੇ, ਨਾਨਾ ਅਤੇ ਦੋਤਰਿਆਂ ਦਾ, ਅਤੇ ਅੱਜ ਜਿਹੜੀ ਬੇਨਤੀ ਕਰਨੀ ਕਿ ਦਾਦੇ ਅਤੇ ਪੋਤਰੇ ਦਾ ਇਤਿਹਾਸ ਵੀ ਜ਼ਿਕਰ ਆਉਂਦਾ ਹੈ। ਬਾਬਾ ਗੁਰਦਿੱਤਾ ਦੀ ਚੜ੍ਹਾਈ ਕਰਕੇ ਸ਼੍ਰੀ ਗੁਰੂ ਹਰਗੋਬਿੰਦ ਮਹਾਰਾਜ ਜੀ ਹੁਣ ਦਾਦੇ ਦੀ ਥਾਂ 'ਤੇ ਹਨ। ਪੁੱਤਰ ਚੜ੍ਹਾਈ ਕਰ ਗਿਆ ਬਾਬਾ ਗੁਰਦਿੱਤਾ, ਉਹਦੀ ਸੰਤਾਨ ਨੂੰ ਬਹੁਤਾ ਸ਼੍ਰੀ ਗੁਰੂ ਹਰਗੋਬਿੰਦ ਮਹਾਰਾਜ ਜੀ ਆਪਣੀ ਨਿਗਰਾਨੀ ਵਿੱਚ, ਦੇਖ ਰੇਖ ਵਿੱਚ ਪਾਲਦੇ ਹਨ। ਗੁਰੂ ਹਰ ਰਾਏ ਮਹਾਰਾਜ ਜੀ ਗੁਰੂ ਹਰਗੋਬਿੰਦ ਮਹਾਰਾਜ ਜੀ ਦੇ ਪੋਤਰੇ ਹਨ। ਉਹਨਾਂ ਨੂੰ ਆਪਣੀ ਨਿਗਰਾਨੀ ਵਿੱਚ ਵਿੱਦਿਆ ਦਿੱਤੀ, ਸਿੱਖਿਆ ਦਿੱਤੀ, ਟ੍ਰੇਨਿੰਗ ਦਿੱਤੀ, ਗੁਰਮਤਿ ਸਿਖਾਈ, ਸ਼ਸਤਰ ਵਿੱਦਿਆ ਸਾਰੇ ਗੁਣਾਂ ਦੇ ਵਿੱਚ ਨਿਪੁੰਨ ਕੀਤਾ, ਜਿਵੇਂ ਬਾਕੀ ਦੇ ਯੋਧੇ ਗੁਰੂ ਹਰਗੋਬਿੰਦ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਗੁਰੂ ਦੀ ਸਿੱਖਿਆ ਨੂੰ, ਗੁਰੂ ਦੇ ਨਿੱਘ ਨੂੰ, ਪ੍ਰੇਮ ਨੂੰ ਮਾਣ ਰਹੇ ਸਨ, ਉਹਨਾਂ ਵਿੱਚ ਗੁਰੂ ਹਰਗੋਬਿੰਦ ਮਹਾਰਾਜ ਜੀ ਆਪਣੇ ਪੋਤਰਿਆਂ ਨੂੰ ਵੀ ਸਿੱਖਿਆ ਦੇ ਰਹੇ ਸਨ, ਆਪਣੇ ਪੋਤਰਿਆਂ ਨੂੰ ਵੀ ਨਿਗਰਾਨੀ ਦੇ ਵਿੱਚ ਪਾਲ ਰਹੇ ਸਨ, ਗੁਰਮਤਿ ਦੀ ਦਾਤ ਬਖਸ਼ ਰਹੇ ਸਨ। ਪਰ ਬਹੁਤਾ ਜ਼ਿਆਦਾ ਜ਼ਿਕਰ ਇਹ ਆਉਂਦਾ ਹੈ ਕਿ ਬੜੀ ਛੋਟੀ ਆਰਬਲਾ ਗੁਰੂ ਹਰ ਰਾਏ ਮਹਾਰਾਜ ਜੀ ਜੇ ਗੁਰੂ ਨਹੀਂ ਬਣੇ, 14-15 ਕੁ ਸਾਲਾਂ ਦੀ ਉਮਰ ਅਤੇ ਵੱਡਾ ਚੋਲਾ ਪਹਿਨਿਆ ਹੋਇਆ, ਕਿਉਂਕਿ ਗੁਰੂ ਹਰਗੋਬਿੰਦ ਮਹਾਰਾਜ ਜੀ ਦੇ ਪਰਿਵਾਰ ਦੀ ਸ਼ੋਭਾ ਹੈ, ਸ਼ਾਹੀ ਠਾਠ ਬਾਠ ਦੇ ਨਾਲ ਉਹ ਰਹਿੰਦੇ ਹਨ, ਆਪਣੇ ਸ਼ਹਿਜ਼ਾਦਿਆਂ ਨੂੰ, ਪੁੱਤਰਾਂ, ਬੱਚਿਆਂ, ਪੋਤਰਿਆਂ ਨੂੰ ਬੜੇ ਸ਼ਾਨ ਵਿੱਚ ਰੱਖਦੇ ਹਨ। ਇਹ ਅਕਾਲ ਤਖਤ ਦਰਬਾਰ ਸਾਹਿਬ, ਉਸ ਤੋਂ ਬਾਅਦ ਇਹ ਦਾਤਾ ਕੀਰਤਪੁਰ ਸਾਹਿਬ, ਇਸ ਤਰ੍ਹਾਂ ਗੁਰੂ ਸਾਹਿਬ ਦੀ ਸ਼ਾਹੀ ਠਾਠ ਵਿੱਚ ਰਹਿੰਦੇ ਸਨ। ਅਤੇ ਉਦੋਂ ਹਰ ਰਾਏ ਸਾਹਿਬ ਜੀ ਅਜੇ ਗੁਰੂ ਨਹੀਂ ਬਣੇ, ਬਚਪਨ ਦੇ ਵਿੱਚ ਵਿਚਰਦੇ ਹਨ। ਅਤੇ ਜੇ ਆਪਾਂ ਕਹਿੰਦੇ ਨੇ ਕਿ ਗੁਰੂ ਹਰਗੋਬਿੰਦ ਮਹਾਰਾਜ ਜੀ ਨੇ ਦੋ ਤਲਵਾਰਾਂ ਬੱਤੀਆਂ, ਇੱਕ ਮੀਰੀ ਦੀ, ਇੱਕ ਪੀਰੀ ਦੀ, ਬਟ ਯੋਧਾ ਬਹੁ ਪਰਉਪਕਾਰੀ ਦਲ ਭੰਜਨ ਗੁਰੂ ਸੂਰਮਾ ਹੈ, ਤਾਂ ਗੁਰੂ ਦੇ ਹੋਰ ਵੀ ਬੜੇ ਗੁਣ ਸਨ, ਉਹ ਅਸੀਂ ਬਹੁਤੀ ਵਿਆਖਿਆ ਵਿੱਚ ਨਹੀਂ ਲਿਆਉਂਦੇ, ਬਹੁਤਾ ਜ਼ਿਕਰ ਨਹੀਂ ਕਰਦੇ। ਗੁਰੂ ਸਾਹਿਬ ਜੀ ਨੇ ਕਈ ਬਾਗ ਵੀ ਤਿਆਰ ਕਰਵਾਏ ਸਨ, ਕਈ ਪੰਛੀਆਂ ਜਾਨਵਰਾਂ ਨੂੰ ਵੀ ਗੁਰੂ ਹਰਗੋਬਿੰਦ ਮਹਾਰਾਜ ਜੀ ਪਾਲਿਆ ਕਰਦੇ ਸਨ। ਕੁਦਰਤ ਨਾਲ ਪ੍ਰੇਮ ਅੱਜ ਆਪਾਂ ਹੀ ਦੇਖਣਾ ਹੈ, ਕੁਦਰਤ ਨਾਲ ਪ੍ਰੇਮ ਗੁਰੂ ਹਰਗੋਬਿੰਦ ਮਹਾਰਾਜ ਜੀ ਦਾ। ਬਾਗ ਦੀ ਨਿਗਰਾਨੀ ਕਰਦੇ ਸਨ, ਵਿਚਰਦੇ ਸਨ, ਟਹਿਲਦੇ ਸਨ, ਬਾਣੀ ਪੜ੍ਹਦੇ, ਗੁਣਗੁਣਾਉਂਦੇ ਸਨ। ਹਰ ਰਾਏ ਸਾਹਿਬ ਜੀ ਵੀ ਨਾਲ ਨਾਲ ਸਨ। ਕੁਝ ਦੇਰ ਗੁਰੂ ਹਰਗੋਬਿੰਦ ਮਹਾਰਾਜ ਜੀ ਅੱਗੇ ਚਲੇ ਗਏ ਅਤੇ ਇੱਧਰ ਵੱਡਾ ਚੋਲਾ, ਲੰਮਾ ਚੋਲਾ, ਖੁੱਲ੍ਹਾ ਚੋਲਾ ਪਹਿਨਿਆ ਹੋਇਆ ਹਰ ਰਾਏ ਸਾਹਿਬ ਜੀ ਨੇ 14-15 ਕੁ ਸਾਲਾਂ ਦੀ ਉਮਰ, ਦੌੜਦਿਆਂ, ਭੱਜਦਿਆਂ, ਖੇਡਦਿਆਂ ਉਸ ਪਾਰਕ ਦੇ ਵਿੱਚ, ਬਾਗ ਦੇ ਵਿੱਚ ਇੱਕ ਫੁੱਲ ਜਿਹਦੇ ਨਾਲ ਚੋਲਾ ਅੜਿਆ ਟਾਹਣੀ ਨਾਲ, ਅਤੇ ਟਹਿਲਦਿਆਂ ਟਹਿਲਦਿਆਂ ਜਦੋਂ ਝਟਕਾ ਮਾਰਿਆ ਚੋਲੇ ਨੂੰ ਕੱਢਿਆ ਅਤੇ ਇੱਕ ਫੁੱਲ ਜ਼ਮੀਨ 'ਤੇ ਟੁੱਟ ਕੇ ਡਿੱਗ ਜਾਂਦਾ ਹੈ, ਡਾਲੀ ਨਾਲ ਟੁੱਟ ਕੇ ਜ਼ਮੀਨ 'ਤੇ ਡਿੱਗ ਜਾਂਦਾ ਹੈ। ਅਤੇ ਹਰਗੋਬਿੰਦ ਮਹਾਰਾਜ ਜੀ ਨੇ ਵੇਖਿਆ, ਮਾਲੀ ਨੂੰ ਬੁਲਾਇਆ, ਪੁੱਛਿਆ, ਮਾਲੀ ਨੂੰ ਦੱਸਿਆ ਹਰ ਰਾਏ ਸਾਹਿਬ ਸ਼ਹਿਜ਼ਾਦਾ ਜੀ ਆਏ ਸਨ, ਉਹਨਾਂ ਕਰਕੇ ਇਹ ਫੁੱਲ ਜ਼ਮੀਨ 'ਤੇ ਡਿੱਗਿਆ, ਆਪਣੇ ਪੋਤਰੇ ਨੂੰ ਕੋਲ ਬੁਲਾਇਆ ਹੈ। ਹੈ ਤਾਂ ਇੱਕ ਮਾਮੂਲੀ ਜੀ, ਆਮ ਜੀ ਸਾਖੀ ਹੈ ਨਾ, ਪਰ ਗੁਰੂ ਦੇ ਇੱਕ ਇੱਕ ਵਿਚਾਰ ਦੇ ਵਿੱਚ ਸਦੀਆਂ ਦਾ ਗਿਆਨ ਹੈ। ਇਹੀ ਵਿਚਾਰਦੇ ਆਪਾਂ ਗੁਰੂ ਦੀ ਹਜ਼ੂਰੀ ਵਿੱਚ, ਅਤੇ ਉੱਥੇ ਆਪਣੇ ਪੋਤਰੇ ਨੂੰ ਬੁਲਾਇਆ ਹਰ ਰਾਏ ਸਾਹਿਬ ਜੀ ਨੂੰ, ਪੁੱਤਰ ਇਹ ਫੁੱਲ ਟੁੱਟ ਕਿਵੇਂ ਗਿਆ? ਅਤੇ ਉਸ ਸਮੇਂ ਹਰ ਰਾਏ ਸਾਹਿਬ ਜੀ ਨੇ ਬੜੇ ਪ੍ਰੇਮ ਨਾਲ ਆਖਿਆ, ਪਿਤਾ ਸ਼੍ਰੀ, ਦਾਦਾ ਜੀ, ਪਿਤਾਮਾ ਜੀ,
ਕਿ ਚੋਲਾ ਖੁੱਲ੍ਹਾ ਪਹਿਨਿਆ ਹੈ, ਲੰਮਾ ਪਹਿਨਿਆ ਹੈ, ਵਿਸਥਾਰ ਵਾਲਾ ਪਹਿਨਿਆ ਹੈ, ਜਿਸ ਕਰਕੇ ਇਸ ਬਾਗ ਦੇ ਵਿੱਚੋਂ ਟਹਿਲਦਿਆਂ ਹੋਇਆ ਅੜਿਆ ਅਤੇ ਇੱਕ ਫੁੱਲ ਜ਼ਮੀਨ 'ਤੇ ਟੁੱਟ ਕੇ ਡਿੱਗ ਗਿਆ ਹੈ। ਅਤੇ ਉੱਥੇ ਗੁਰੂ ਹਰਗੋਬਿੰਦ ਮਹਾਰਾਜ ਜੀ ਨੇ ਇੱਕੋ ਗੱਲ ਕਹੀ ਸੀ, ਅਤੇ ਇਹ ਸਿਰਫ ਪੋਤਰੇ ਨੂੰ ਨਹੀਂ ਕਹੀ, ਅੱਜ ਆਪਾਂ ਕਹਿ ਸਕਦੇ ਸਮੁੱਚੀ ਮਾਨਵਤਾ ਨੂੰ, ਪੂਰੇ ਬ੍ਰਹਿਮੰਡ ਨੂੰ ਗੁਰੂ ਹਰਗੋਬਿੰਦ ਮਹਾਰਾਜ ਜੀ ਦਾ ਉਹ ਇੱਕ ਉਪਦੇਸ਼ ਸੀ। ਅਸੀਂ ਆਪ ਨਹੀਂ ਪਕੜਿਆ ਉਹ ਉਪਦੇਸ਼, ਦੂਜਿਆਂ ਨੂੰ ਕੀ ਦੱਸਦੇ? ਬੇਨਤੀ ਸੁਣਿਓ। ਉੱਥੇ ਕਿਹਾ ਸੀ, ਪੁੱਤਰ ਜਦੋਂ ਵੀ ਬਾਗ ਦੇ ਵਿੱਚ ਵਿਚਰਨਾ ਹੈ ਨਾ, ਖੁੱਲ੍ਹੇ ਚੋਲੇ ਪਹਿਨੋ ਪਹਿਨਣੇ ਚਾਹੀਦੇ ਹਨ, ਲੰਮੇ ਚੋਲੇ ਪਹਿਨੋ ਪਹਿਨਣੇ ਚਾਹੀਦੇ ਹਨ, ਪਰ ਆਪਣੇ ਖੁੱਲ੍ਹੇ ਚੋਲਿਆਂ ਨੂੰ ਸਮੇਟ ਕੇ ਪਹਿਨੋ, ਇਸ ਤਰ੍ਹਾਂ ਚੱਲੋ ਇਸ ਬਾਗ ਦੇ ਵਿੱਚ ਕਿ ਸਾਡੇ ਰਾਹੀਂ ਕੋਈ ਜੁੜਿਆ ਹੋਇਆ ਟੁੱਟ ਕੇ ਜ਼ਮੀਨ 'ਤੇ ਡਿੱਗ ਨਾ ਜਾਵੇ। ਇੱਕ ਸਿੱਖਿਆ ਸੀ। ਹੁਣ ਇਸ ਸਾਖੀ ਨੂੰ ਆਪਾਂ ਇੱਥੇ ਰੱਖਦੇ ਹਾਂ, ਥੋੜ੍ਹਾ ਪਿੱਛੇ ਚੱਲੀਏ। ਬੜੀ ਵਾਰੀ ਹੋਇਆ ਇਤਿਹਾਸ ਵਿੱਚ, ਬੜੀ ਵਾਰੀ ਹੋਇਆ, ਕਿਹਾ ਕੁਝ ਜਾਂਦਾ ਪਰ ਉਹਦੇ ਅਰਥ ਕੁਝ ਹੋਰ ਹੁੰਦੇ ਹਨ, ਉਹਦੇ ਅਰਥ ਕੁਝ ਹੋਰ ਹੁੰਦੇ ਹਨ। ਬਾਣੀ ਵਿੱਚ ਵੇਖ ਲਓ, ਬਾਣੀ ਵਿੱਚ ਵੇਖ ਲਓ ਗੁਰੂ ਸਾਹਿਬ ਜੀ ਨੇ ਕਿੰਨੀ ਕਿਰਪਾ ਕੀਤੀ ਹੈ। ਕਈ ਸ਼ਬਦ ਸਾਨੂੰ ਪੜ੍ਹਨ ਵਿੱਚ ਕਿਸ ਤਰ੍ਹਾਂ ਲੱਗਣਗੇ, ਪਰ ਉਹਨਾਂ ਦੇ ਅਰਥ ਕਿਤੇ ਹੋਰ ਬੜੀ ਦੂਰ ਜਾ ਰਹੇ ਹੁੰਦੇ ਹਨ, ਅਸੀਂ ਤਾਂ ਪੜ੍ਹਿਆ ਹੀ ਨਹੀਂ ਹੈ ਨਾ। ਮਿਸਾਲ ਦੇ ਤੌਰ 'ਤੇ ਇੱਕ ਬਚਨ ਸੁਣਿਓ, ਭਗਤ ਕਬੀਰ ਜੀ ਆਖਦੇ ਨੇ, ਕਹਿਣਗੇ, ਕਹੋ ਕਬੀਰ ਪ੍ਰਗਟ ਪਈ ਖੇਡ, ਲੇਲੇ ਕੋ ਚੁੰਘੇ ਨਿਤ ਭੇਡ। ਹੁਣ ਜਿਨ੍ਹਾਂ ਨੇ ਬਾਣੀ ਪੜ੍ਹੀ ਹੈ, ਸ਼ਬਦ ਆਇਆ ਹੋਵੇਗਾ ਕਬੀਰ ਸਾਹਿਬ ਜੀ ਦਾ ਗੌੜੀ ਰਾਗ ਦਾ, ਉੱਥੇ ਪੜ੍ਹਨ ਵਾਲਾ ਜੇ ਰੁਕ ਕੇ ਦੇਖੇ ਪੰਕਤੀ ਦੇ ਅਰਥ ਕੀ ਬਣਦੇ ਹਨ, ਅਰਥ ਇਹ ਬਣਦੇ ਨੇ, ਭਗਤ ਕਬੀਰ ਜੀ ਕਹਿੰਦੇ, ਮੈਂ ਇੱਕ ਖੇਡ ਵੇਖੀ ਸੰਸਾਰ ਦੇ ਵਿੱਚ, ਸੰਸਾਰ ਦੇ ਲੋਕੋ, ਉਹ ਖੇਡ ਇਹ ਹੈ ਕਿ ਲੇਲੇ ਕੋ ਚੁੰਘੇ ਨਿਤ ਭੇਡ। ਕਮਾਲ ਹੋ ਗਈ, ਕੁਦਰਤ ਦਾ ਅਨੋਖਾ ਕ੍ਰਿਸ਼ਮਾ ਹੋ ਗਿਆ। ਕਹਿੰਦੇ ਮੇਰੇ ਸਾਹਮਣੇ ਲੇਲੇ ਨੂੰ ਭੇਡ ਚੁੰਘਦੀ ਹੈ, ਉਲਟਾ ਹੋ ਗਿਆ। ਚਾਹੀਦਾ ਤਾਂ ਇਹ ਸੀ ਕਿ ਭੇਡ ਨੂੰ ਲੇਲਾ ਚੁੰਘੇ, ਉਹਦਾ ਬੱਚਾ ਚੁੰਘੇ, ਪਰ ਕਹਿੰਦੇ ਦੇਖੋ ਇੱਥੇ ਲੇਲੇ ਕੋ ਚੁੰਘੇ ਨਿਤ ਭੇਡ, ਹਰ ਰੋਜ਼ ਭੇਡ ਆਪਣੇ ਲੇਲੇ ਨੂੰ ਚੁੰਘਦੀ ਹੈ। ਇਹ ਕਿਵੇਂ ਹੋ ਗਿਆ ਕਬੀਰ ਜੀ? ਤੁਸੀਂ ਗਲਤੀ ਕੀਤੀ ਇੱਥੇ, ਅਤੇ ਤੁਹਾਨੂੰ ਸ਼ਬਦਾਵਲੀ ਦੇ ਵਿੱਚ ਕੁਝ ਭਿੰਨਤਾ ਆ ਗਈ, ਇੱਥੇ ਕੁਝ ਉਨਤਾਈ ਹੋ ਗਈ ਹੈ, ਇਹਨੂੰ ਚੇਂਜ ਕਰੋ। ਜਿਹਨੇ ਬਾਣੀ ਧਿਆਨ ਨਾਲ ਨਹੀਂ ਪੜ੍ਹੀ, ਜਿਹੜਾ ਇਸ ਫਿਲੋਸਫੀ ਨੂੰ, ਵਿਚਾਰ ਨੂੰ ਨਹੀਂ ਸਮਝਦਾ, ਉਹ ਤਰਕ ਕਰੇਗਾ ਕਿ ਇੱਥੇ ਭਗਤਾਂ ਨੇ ਉਨਤਾਈ ਕੀਤੀ ਹੈ। ਪਰ ਭਗਤ ਸਮਝਾਉਣਾ ਲਿਖਦਾ ਕੁਝ ਹੈ, ਪਰ ਸਮਝਾਉਂਦਾ ਕੁਝ ਹੋਰ ਹੈ। ਗੁਰੂ ਦੀਆਂ ਬੜੀਆਂ ਬਾਤਾਂ ਐਸੀਆਂ ਨੇ, ਕੁਝ ਲਿਖਿਆ ਕੁਝ ਹੈ ਅਤੇ ਸਮਝਣਾ ਕੁਝ ਹੋਰ ਪਵੇਗਾ ਕਿ ਗੁਰੂ ਸਾਹਿਬ ਜੀ ਸਾਨੂੰ ਸਮਝਾਉਂਦੇ ਕੀ ਹੈ। ਅਸੀਂ ਬੈਠ ਕੇ ਵਿਚਾਰਿਆ ਨਹੀਂ ਨਾ ਹੈ, ਗੁਰੂ ਦੀ ਇੱਕ ਸਿੱਖਿਆ ਨੂੰ ਅਸੀਂ ਸਮਝਿਆ ਨਹੀਂ ਨਾ ਹੈ, ਉੱਥੋਂ ਉੱਥੋਂ ਪੜ੍ਹ ਕੇ ਚਲੇ ਗਏ, ਰਟਮ ਸਾਡਾ ਹੋ ਗਿਆ, ਯਾਦ ਸਾਨੂੰ ਬਾਣੀਆਂ ਕੰਠ ਹੋ ਗਈਆਂ, ਅਸੀਂ 40 ਬੜੇ ਕੀਤੇ, ਹੋਰ ਸਮਾਗਮ ਬੜੇ ਕੀਤੇ, ਪਰ ਇਹਨਾਂ ਤੁਕਾਂ ਨੂੰ ਅਸੀਂ ਬੈਠ ਕੇ ਵਿਚਾਰਿਆ ਨਹੀਂ ਕਿ ਭਾਈ ਸਾਹਿਬ ਇਹਦੇ ਅਰਥ ਕੀ ਬਣਦੇ ਹਨ। ਵਿਚਾਰਨਾ ਸੀ ਨਾ, ਨਹੀਂ ਦੇਖੇ, ਇੱਧਰੇ ਪਾਸੇ ਧਿਆਨ ਨਹੀਂ ਆਇਆ। ਕਬੀਰ ਸਾਹਿਬ ਜੀ ਤੁਸੀਂ ਕਹਿੰਦੇ ਲੇਲੇ ਕੋ ਚੁੰਘੇ ਨਿਤ ਭੇਡ, ਉਹਦਾ ਮਤਲਬ ਇਹ ਸੀ ਭਗਤ ਕਬੀਰ ਜੀ ਆਖਦੇ, ਕਹਿੰਦੇ ਮੈਂ ਅੱਖੀਂ ਵੇਖਦਾ ਹਾਂ ਸੰਸਾਰ ਦੇ ਲੋਕੋ, ਚਾਹੀਦਾ ਤਾਂ ਇਹ ਸੀ ਕਿ ਜਿਹੜੀ ਮਤ ਹੈ ਉਹ ਬੁੱਧੀ ਪਿੱਛੇ ਲੱਗੇ, ਪਰ ਬੁੱਧੀ ਮਤ ਦੇ ਪਿੱਛੇ ਲੱਗੀ ਹੋਈ ਹੈ, ਉਲਟਾ ਹੋ ਗਿਆ। ਬੜੇ ਸ਼ਬਦ ਐਸੇ। ਮੁਲਤਾਨ ਦੀ ਧਰਤੀ 'ਤੇ ਸ਼੍ਰੀ ਗੁਰੂ ਨਾਨਕ ਮਹਾਰਾਜ ਜੀ ਗਏ, ਉਸ ਧਰਤੀ 'ਤੇ ਜਦੋਂ ਗਏ, ਬੜੇ ਪੀਰ ਫਕੀਰ, ਬੜੇ ਧਰਮੀ ਪੁਰਸ਼, ਬੜੇ ਵੱਡੇ ਰਹਿਬਰ ਉੱਥੇ ਬੈਠੇ, ਸਾਰੇ ਬੜੇ ਵਿਦਵਾਨ, ਸਮਝਦਾਰ, ਸੁਲਝੇ ਹੋਏ, ਚੰਗੀਆਂ ਚੰਗੀਆਂ ਵਿਚਾਰਾਂ, ਧਰਮ ਦੀਆਂ ਗੱਲਾਂ ਕਰਨ ਵਾਲੇ ਵੱਡੇ ਵੱਡੇ ਕਾਜੀ ਬੈਠੇ ਉੱਥੇ, ਮੌਲਾਣੇ ਬੈਠੇ, ਰਹਿਬਰ ਬੈਠੇ, ਪੀਰ ਫਕੀਰ ਬੈਠੇ। ਉਹ ਗੜ੍ਹ ਹੈ ਮੁਲਤਾਨ, ਇਸਲਾਮ ਮਤ ਦਾ, ਵਿੱਦਿਆ ਦਾ ਸਭ ਤੋਂ ਵੱਡਾ ਕੇਂਦਰ ਹੈ, ਜਿੱਥੇ ਵੱਡੇ ਵੱਡੇ ਵਿਦਵਾਨ ਬੈਠੇ। ਉਹਨਾਂ ਵਿਦਵਾਨਾਂ ਵਿੱਚ ਪਹੁੰਚੇ ਗੁਰੂ ਨਾਨਕ ਮਹਾਰਾਜ ਜੀ ਅਤੇ ਭਾਈ ਮਰਦਾਨਾ ਜੀ। ਭਾਈ ਮਰਦਾਨਾ ਅਤੇ ਗੁਰੂ ਨਾਨਕ ਪਹੁੰਚੇ, ਉਹਨਾਂ ਨੇ ਸੋਚਿਆ ਕਿ ਇੱਥੇ ਕਿਹੜਾ ਪਹਿਲਾਂ ਪੀਰਾਂ ਫਕੀਰਾਂ ਦੀ ਘਾਟ ਹੈ, ਇਹ ਹੋਰ ਆ ਗਏ। ਜਦੋਂ ਗੁਰਦੇਵ ਜੀ ਉਸ ਧਰਤੀ 'ਤੇ ਚਰਨ ਪਾਉਂਦੇ ਹਨ, ਉਹਨਾਂ ਪੀਰਾਂ ਫਕੀਰਾਂ ਨੇ ਇੱਕ ਸਕੀਮ ਚਲਾਈ। ਇੱਕ ਕਟੋਰਾ ਲਿਆ, ਕਟੋਰੇ ਵਿੱਚ ਪਾਇਆ ਦੁੱਧ, ਦੁੱਧ ਪਾ ਕੇ ਆਪਣੇ ਸੇਵਕ ਨੂੰ ਭੇਜਿਆ, ਜਾਓ ਗੁਰੂ ਨਾਨਕ ਦੇ ਅੱਗੇ ਪੇਸ਼ ਕਰ ਦਿਓ। ਗੁਰੂ ਨਾਨਕ ਦੇ ਅੱਗੇ ਕਟੋਰਾ ਲੈ ਕੇ ਗਿਆ, ਉਸ ਕਟੋਰੇ ਦੇ ਵਿੱਚ ਦੁੱਧ ਜਿਹੜਾ ਪਾਇਆ ਸੀ, ਨੱਕੋ ਨਕੈਨ ਸਿਰੇ ਤੱਕ ਭਰਿਆ ਹੋਇਆ, ਐਵੇਂ ਹੱਥ ਵਿੱਚ ਪਕੜ ਕੇ ਹੌਲੀ ਹੌਲੀ ਉਹ ਸੇਵਕ ਤੁਰਿਆ ਜਾ ਰਿਹਾ, ਹੌਲੀ ਹੌਲੀ ਮਸਾਂ ਹੀ ਗੁਰੂ ਨਾਨਕ ਦੇ ਕੋਲ ਪਹੁੰਚ ਕੇ ਕਹਿੰਦਾ, ਸਾਹਿਬ ਜੀ ਆਪ ਵਾਸਤੇ ਸੇਵਾ ਹਾਜ਼ਰ ਹੈ। ਭਾਈ ਮਰਦਾਨਾ ਜੀ ਖੁਸ਼ ਹੋਏ, ਮਹਾਰਾਜ ਆਉਂਦਿਆਂ ਸਾਰੇ ਨਸਤਕਾਰ, ਇਹ ਦੁੱਧ ਦਾ ਕਟੋਰਾ ਭਰ ਕੇ ਸਾਡੀ ਖਿਦਮਤ ਵਾਸਤੇ ਲੈ ਕੇ ਆਏ। ਗੁਰੂ ਨਾਨਕ ਸਾਹਿਬ ਜੀ ਕਹਿੰਦੇ, ਖਿਦਮਤ ਨਹੀਂ ਹੈ ਇਹ, ਖਿਦਮਤ ਨਹੀਂ ਹੈ। ਸਾਹਿਬ ਜੀ ਫਿਰ ਕੀ ਹੈ? ਗੁਰੂ ਨਾਨਕ ਪਾਤਸ਼ਾਹ ਜੀ ਨੇ ਇੱਕ ਫੁੱਲ ਤੋੜਿਆ, ਚਮੇਲੀ ਦਾ, ਛੋਟਾ ਜਿਹਾ ਫੁੱਲ ਹੁੰਦਾ, ਹਲਕਾ ਜਿਹਾ ਫੁੱਲ ਹੁੰਦਾ,
ਬੜੇ ਆਰਾਮ ਦੇ ਨਾਲ ਉਸ ਦੁੱਧ ਦੇ ਉੱਤੇ ਰੱਖ ਦਿੱਤਾ, ਕਟੋਰੇ ਵਿੱਚ ਦੁੱਧ ਦੀ ਉਤਹਿ ਦੀ ਸਤਹ 'ਤੇ ਰੱਖ ਦਿੱਤਾ। ਉਹ ਫਕੀਰ ਉਸੇ ਤਰ੍ਹਾਂ, ਉਹ ਸੇਵਕ ਉਸੇ ਤਰ੍ਹਾਂ ਵਾਪਸ ਮੁੜ ਗਿਆ, ਉਹਨਾਂ ਪੀਰਾਂ ਫਕੀਰਾਂ ਦੇ ਕੋਲੋਂ ਦੁੱਧ ਲੈ ਕੇ ਆ ਗਿਆ। ਮਰਦਾਨਾ ਜੀ ਕਹਿਣ, ਪਾਤਸ਼ਾਹ ਜੀ, ਕੀ ਉਹ ਦੁੱਧ ਭੇਜਦੇ ਹਨ, ਤੁਸੀਂ ਦੁੱਧ ਪੀਣ ਦੀ ਬਜਾਏ ਫੁੱਲ ਪਾ ਕੇ ਉਹਨਾਂ ਨੂੰ ਵਾਪਸ ਕਰ ਦਿੰਦੇ ਹੋ ਅਤੇ ਉਹ ਖੁਸ਼ ਹੋ ਜਾਂਦੇ ਨੇ, ਇਹ ਕੀ ਰਮਜ ਹੈ? ਹੁਣ ਸਾਡੀ ਨਜ਼ਰ ਦੇ ਵਿੱਚ ਤਾਂ ਇਹੀ ਹੈ ਨਾ, ਅਸੀਂ ਵੀ ਇਹੀ ਸੋਚਾਂਗੇ ਨਾ ਕਿ ਦੁੱਧ ਲੈ ਕੇ ਆਇਆ ਕੋਈ, ਗੁਰੂ ਨਾਨਕ ਨੇ ਫੁੱਲ ਪਾ ਕੇ ਵਾਪਸ ਭੇਜ ਦਿੱਤਾ, ਇਹ ਵਿੱਚ ਵੱਡੀ ਕਿਹੜੀ ਗੱਲ ਹੈ? ਪਰ ਅਸੀਂ ਸਮਝਿਆ ਨਹੀਂ ਨਾ ਹੈ, ਸਮਝਿਆ ਹੁੰਦਾ ਬੈਠ ਕੇ, ਸਮਝਾਇਆ ਹੁੰਦਾ ਬੈਠ ਕੇ। ਉੱਥੇ ਅਸਲ ਵਿੱਚ ਪੀਰ ਫਕੀਰ ਕਹਿਣਾ ਚਾਹੁੰਦੇ ਨੇ ਗੁਰੂ ਨਾਨਕ ਨੂੰ, ਨਾਲੇ ਉਹਦੀ ਵਿਦਵਤਾ ਪਰਖਣੀ ਚਾਹੁੰਦੇ ਨੇ ਕਿ ਹੈ ਕੌਣ ਹੈ। ਉਹ ਕਹਿੰਦੇ ਨੇ ਕਿ ਨਾਨਕ, ਸਾਡਾ ਜਿਹੜਾ ਇਲਾਕਾ ਹੈ ਨਾ, ਇਹ ਪੂਰੀ ਤਰ੍ਹਾਂ ਵਿਦਵਾਨਾਂ, ਪੜ੍ਹੇ ਲਿਖੇ ਫਿਲੋਸਫਰਾਂ ਦੇ ਨਾਲ ਭਰਿਆ ਹੋਇਆ ਹੈ, ਤੁਹਾਡੇ ਵਾਸਤੇ ਥੋੜ੍ਹੀ ਜਿਹੀ ਵੀ ਥਾਂ ਨਹੀਂ, ਇੱਥੋਂ ਚਲੇ ਜਾਓ। ਕਹਿਣਾ ਤਾਂ ਇਸ ਚਾਹੁੰਦੇ ਸਾਨੂੰ ਉਹ ਕਟੋਰਾ ਦੇ ਕੇ, ਪਰ ਗੁਰੂ ਨਾਨਕ ਮਹਾਰਾਜ ਜੀ ਨੇ ਉਹਨਾਂ ਦੀ ਇਸ ਗੱਲ ਨੂੰ ਸਮਝ ਕੇ ਉਹਨਾਂ ਨੂੰ ਜਵਾਬ ਦਿੱਤਾ ਕਿ ਪੀਰੋ, ਫਕੀਰੋ, ਫਿਲੋਸਫਰੋ, ਵਿਦਵਾਨੋ, ਪੜ੍ਹੇ ਲਿਖੋ, ਤੁਹਾਨੂੰ ਘਬਰਾਉਣ ਦੀ ਲੋੜ ਨਹੀਂ। ਅਸੀਂ ਕਿਹੜਾ ਕੋਈ ਬਹੁਤੀ ਥਾਂ ਲੈਣੀ, ਅਸੀਂ ਤਾਂ ਇਸ ਦੁੱਧ ਦੇ ਵਿੱਚ ਫੁੱਲ ਵਾਂਗੂ ਹੌਲੀ ਦੇ ਕੇ ਆਰਾਮ ਦੇ ਨਾਲ ਟਿਕ ਜਾਣਾ ਹੈ, ਜਿੰਨੀ ਦੇਰ ਰਹਿਣਾ ਹੈ, ਤੁਹਾਨੂੰ ਕੋਈ ਖਤਰਾ ਨਹੀਂ ਹੈ, ਤੁਹਾਨੂੰ ਅਸੀਂ ਡੋਲਾਂਗੇ ਨਹੀਂ, ਹਟਾਵਾਂਗੇ ਨਹੀਂ, ਤੁਹਾਡੇ ਵਿੱਚ ਸੁਗੰਧੀ ਬਣ ਕੇ ਵੱਸ ਜਾਣਾ ਹੈ। ਹੁਣ ਇਹ ਗੱਲ ਤਾਂ ਕੋਈ ਵਿਦਵਾਨ ਹੀ ਸਮਝ ਸਕਦਾ ਸੀ। ਕਹਿਣ ਤੋਂ ਭਾਵ ਕਿ ਕਿਹਾ ਉੱਠ ਜਾਂਦਾ ਹੈ, ਗੁਰਮਤ ਵਿੱਚ, ਸਿੱਖੀ ਵਿੱਚ, ਬਾਣੀ ਵਿੱਚ ਬਿਆੰਤ ਐਸੇ ਸ਼ਬਦ, ਉਹਨਾਂ ਦੇ ਅਰਥ ਕਿਤੇ ਹੋਰ ਜਾਂਦੇ ਹਨ, ਉਹ ਬੈਠ ਕੇ ਵਿਚਾਰਨ ਦਾ ਵਿਸ਼ਾ ਹੈ। ਗੁਰੂ ਹਰਿ ਮਹਾਰਾਜ ਜੀ ਨੂੰ ਧੰਨ ਸ਼੍ਰੀ ਗੁਰੂ ਹਰਗੋਬਿੰਦ ਮਹਾਰਾਜ ਜੀ ਕਹਿੰਦੇ, ਪੁੱਤਰ, ਚੋਲਾ ਵੱਡਾ ਪਹਿਨਿਆ ਹੋਵੇ, ਆਪਣੇ ਚੋਲੇ ਨੂੰ ਸਮੇਟ ਕੇ, ਸੰਕੋਚ ਕੇ ਚੱਲਣਾ ਹੈ, ਤਾਂ ਕਿ ਕੋਈ ਜੁੜਿਆ ਹੋਇਆ ਫੁੱਲ ਜ਼ਮੀਨ 'ਤੇ ਟੁੱਟ ਕੇ ਡਿੱਗ ਨਾ ਜਾਵੇ। ਅਸੀਂ ਜੁੜਿਆ ਹੋਇਆ ਨੂੰ ਤੋੜਨਾ ਨਹੀਂ, ਬਲਕਿ ਟੁੱਟਿਆ ਹੋਇਆ ਨੂੰ ਜੋੜਨਾ ਹੈ। ਹੋਰ ਕੋਈ ਨਹੀਂ ਸਮਝ ਸਕਦਾ ਸੀ, ਇਹ ਤਾਂ ਹਰਿ ਸਾਹਿਬ ਜੀ ਸਮਝ ਸਕਦੇ ਸਨ। ਜੇ ਇਸ ਗੱਲ ਨੂੰ ਸਮਝਿਆ ਤਾਂ ਗੁਰੂ ਹਰਗੋਬਿੰਦ ਮਹਾਰਾਜ ਜੀ ਨੇ ਆਪਣੇ ਪੋਤਰੇ ਹਰਿ ਸਾਹਿਬ ਜੀ ਨੂੰ ਗੱਦੀ ਦੀ ਦਾਤ ਬਖਸ਼ੀ ਸੀ, ਜੋ ਸਮਝੇ ਸਨ। ਇਹਦਾ ਮਤਲਬ ਕੀ ਸੀ? ਇਹਦਾ ਮਤਲਬ ਇਹ ਸੀ, ਭਾਵੇਂ ਘੋੜ ਸਵਾਰ ਰੱਖੀਏ, ਭਾਵੇਂ ਫੌਜਾਂ ਰੱਖੀਏ, ਅੱਜ ਦੀ ਭਾਸ਼ਾ ਵਿੱਚ ਅਸੀਂ ਸਮਝੀਏ, ਭਾਵੇਂ ਗੱਡੀਆਂ ਰੱਖੀਏ, ਮਨਿਸਟਰਾਂ ਦੇ ਨਾਲ, ਲੀਡਰਾਂ ਦੇ ਨਾਲ, ਵੱਡੇ ਵੱਡੇ ਅਹੁਦੇ 'ਤੇ ਬੈਠੇ ਹੋਏ ਸਰਕਾਰੇ ਦਰਬਾਰੇ ਸਾਰਿਆਂ ਦੇ ਨਾਲ ਸਾਡੀ ਬਣਦੀ ਹੋਵੇ, ਸਾਡਾ ਚੋਲਾ ਖੁੱਲ੍ਹਾ ਹੋਵੇ, ਇਹਦਾ ਮਤਲਬ ਇਹ ਹੈ, ਸਾਡੀ ਬਹੁਤ ਦੂਰ ਤੱਕ ਬਣਦੀ ਹੋਵੇ, ਪਰ ਉਸ ਤਾਕਤ ਨੂੰ ਲੈ ਕੇ, ਉਸ ਸ਼ਕਤੀ ਪਾਵਰ ਨੂੰ ਲੈ ਕੇ, ਉਸ ਜਾਣ ਪਛਾਣ ਨੂੰ ਲੈ ਕੇ ਅਸੀਂ ਜੁੜਿਆ ਹੋਇਆ ਨੂੰ ਤੋੜਨਾ ਨਹੀਂ ਸੀ, ਬਲਕਿ ਟੁੱਟਿਆ ਹੋਇਆ ਨੂੰ ਰੱਬ ਦੇ ਨਾਲ ਜੋੜਨਾ ਸੀ। ਹੁਣ ਜਿਹਦੇ ਕੋਲ ਥੋੜ੍ਹੀ ਜਿਹੀ ਪਾਵਰ ਵੱਧ ਜਾਂਦੀ ਹੈ ਨਾ, ਜਿਹੜਾ ਥੋੜ੍ਹਾ ਜਿਹਾ ਵੱਡੇ ਰੁਤਬੇ 'ਤੇ ਆ ਜਾਂਦਾ ਨਾ, ਵੱਡੀ ਕੁਰਸੀ 'ਤੇ, ਉਹ ਇਹੀ ਕੰਮ ਕਰਦਾ, ਬੈਠਦਿਆਂ ਸਾਰ ਜੁੜਿਆ ਹੋਇਆ ਨੂੰ ਤੋੜਨਾ ਸ਼ੁਰੂ ਕਰ ਦਿੰਦਾ ਹੈ। ਸਾਡੀ ਕੌਮ ਦੀ ਬਦਕਿਸਮਤੀ, ਜੁੜਿਆ ਹੋਇਆ ਨੂੰ ਅਸੀਂ ਤੋੜਦੇ ਹੀ ਰਹੇ ਹਾਂ। ਪਰ ਗੁਰੂ ਹਰਗੋਬਿੰਦ ਮਹਾਰਾਜ ਜੀ ਸਮਝਾ ਕੇ ਕਿ ਪੁੱਤਰ, ਅਸੀਂ ਇਸ ਚੋਲੇ ਨੂੰ ਪਹਿਣ ਕੇ, ਸ਼ਕਤੀਆਂ ਨੂੰ ਲੈ ਕੇ, ਇਹ ਪਾਵਰ ਨੂੰ ਇਕੱਠੀ ਕਰਕੇ ਜੁੜਿਆ ਹੋਇਆ ਨੂੰ ਤੋੜਨਾ ਨਹੀਂ, ਬਲਕਿ ਟੁੱਟਿਆ ਹੋਇਆ ਨੂੰ ਜੋੜਨਾ ਹੈ। ਸਮਝ ਆ ਗਈ ਹਰਿ ਸਾਹਿਬ ਜੀ ਦੇ ਮਨ ਵਿੱਚ ਗੱਲ, ਬੈਠ ਗਈ। ਪਰਤ ਕੇ ਉਹਨਾਂ ਨੇ ਆਪਣਾ ਚੋਲਾ ਸਮੇਟਿਆ, ਮਤਲਬ ਇਹ ਸੀ ਕਿ ਆਪਣੀ ਸ਼ਕਤੀਆਂ ਜ਼ਾਹਰ ਨਹੀਂ ਕੀਤੀਆਂ, ਕਰਾਮਾਤਾਂ ਨਹੀਂ ਦਿਖਾਈਆਂ। 2200 ਘੋੜ ਸਵਾਰ ਹਰ ਸਮੇਂ ਨਾਲ ਰੱਖੇ, ਪਰ ਕਿਸੇ ਉੱਤੇ ਕੋਈ ਦਬਕਾ ਨਹੀਂ, ਕੋਈ ਜ਼ੋਰ ਨਹੀਂ, ਕੋਈ ਜਿੱਦ ਨਹੀਂ, ਕਿਸੇ ਉੱਤੇ ਕੋਈ ਹਮਲਾ ਨਹੀਂ ਕੀਤਾ, ਕਿਸੇ ਨਾਲ ਵਧੀਕੀਆਂ ਨਹੀਂ ਕੀਤੀਆਂ, ਸੰਗਤ ਦਾ ਧਿਆਨ ਰੱਖਿਆ, ਲੰਗਰ ਪ੍ਰਥਾ ਚਲਾਈ। ਅਤੇ ਇੱਕ ਬੇਨਤੀ ਹੋਰ ਸੁਣਿਓ, ਉਸ ਦਿਨ ਬਾਗ ਦੇ ਵਿੱਚ ਇਹ ਜਿਹੜੀ ਸਿੱਖਿਆ ਦਿੱਤੀ ਸੀ ਨਾ, ਸਾਰੀ ਉਮਰ ਗੁਰੂ ਹਰਿ ਮਹਾਰਾਜ ਜੀ ਨੇ ਆਪਣੇ ਜੀਵਨ 'ਚ ਧਾਰਨ ਕਰਕੇ ਰੱਖੀ। ਸੁਣਨ ਤਾਂ ਇਹ ਵੀ ਮਿਲਿਆ ਇਤਿਹਾਸਕਾਰਾਂ ਲਿਖਿਆ ਕਿ ਗੁਰੂ ਹਰਿ ਮਹਾਰਾਜ ਜੀ ਨੇ ਆਪਣੇ ਦਾਦਾ ਹਰਗੋਬਿੰਦ ਸਾਹਿਬ ਮਹਾਰਾਜ ਜੀ ਵਾਂਗੂੰ ਕੁਦਰਤ ਨਾਲ ਬੜਾ ਪ੍ਰੇਮ ਕੀਤਾ, ਸਾਰੇ ਗੁਰੂਆਂ ਨੇ ਕੀਤਾ ਹੈ। ਅੱਜ ਤੁਸੀਂ ਵੇਖੋ, ਬੜੇ ਸਫਾਈ ਦੇ ਅਭਿਆਨ ਚੱਲ ਰਹੇ ਹਨ, ਬੜੀ ਸੁਚਮਤਾ ਦੀ ਗੱਲ ਚੱਲਦੀ ਹੈ, ਪੇੜ ਲਗਾਓ, ਰੁੱਖ ਲਗਾਓ, ਦਰਖਤ ਲਗਾਓ, ਪੰਛੀਆਂ ਦਾ, ਜਾਨਵਰਾਂ ਦਾ ਸਤਿਕਾਰ ਕਰੋ, ਇਹਨਾਂ ਨੂੰ ਮਾਰੋ ਨਾ, ਇਹਨਾਂ ਨੂੰ ਕਤਲ ਕਰਨ ਵਾਲੇ ਨੂੰ ਸਜਾਵਾਂ ਹੁੰਦੀਆਂ ਹਨ, ਸਰਕਾਰਾਂ ਵੱਲੋਂ ਐਲਾਨ ਹੁੰਦਾ ਹੈ, ਜਾਨਵਰਾਂ ਪੰਛੀਆਂ ਨੂੰ ਸਤਿਕਾਰ ਸਹਿਤ ਰੱਖੋ, ਸੰਭਾਲ ਕਰੋ, ਇਹ ਹੁੰਦੀਆਂ ਗੱਲਾਂ, ਇਹ ਸਿੱਖੀ ਦੇ ਵਿੱਚ ਅਤੇ ਗੁਰੂ ਨਾਨਕ ਦੇ ਸਮੇਂ ਤੋਂ ਚੱਲੀਆਂ ਆ ਰਹੀਆਂ ਹਨ। ਜਿਹੜੀਆਂ ਗੱਲਾਂ ਸਰਕਾਰਾਂ ਦੀ ਗ੍ਰਿਫਤ ਵਿੱਚ ਹੁਣ ਆਈਆਂ ਨੇ ਨਾ, ਉਹ ਤਾਂ ਗੁਰੂ ਨੇ ਪਹਿਲਾਂ ਹੀ ਕੀਤੀਆਂ ਸਨ। ਗੁਰੂ ਹਰਗੋਬਿੰਦ ਮਹਾਰਾਜ ਜੀ ਨੇ ਇਹ ਕਿਰਪਾ ਕੀਤੀ ਸੀ, ਹਰਿ ਸਾਹਿਬ ਜੀ ਨੇ ਆਪਣੇ ਜੀਵਨ ਦੇ ਵਿੱਚ ਵੱਖ ਵੱਖ ਪ੍ਰਾਂਤਾਂ, ਰਾਜਾਂ ਦੇ ਵਿੱਚ 52 ਤਰ੍ਹਾਂ ਦੇ ਵੱਡੇ ਵੱਡੇ ਬਾਗ ਲਗਵਾਏ ਸਨ। ਪਰ ਅਸੀਂ ਇਸ ਗੱਲ ਨੂੰ ਸਮਝੇ ਨਹੀਂ,
ਇੱਕ ਵੀ ਬਾਗ ਇਹੋ ਜਿਹਾ ਨਹੀਂ ਹੈ ਅੱਜ ਸਿੱਖ ਕੌਮ ਦੇ ਪਾਸ ਜਿਸ ਬਾਗ ਨੂੰ ਦੇਖ ਕੇ ਅਸੀਂ ਗੁਰੂ ਹਰਿਰਾਏ ਮਹਾਰਾਜ ਜੀ ਨੂੰ ਯਾਦ ਕਰ ਸਕੀਏ ਅਤੇ ਉਸ ਬਾਗ ਦੇ ਨਾਮ ਨੂੰ ਅਸੀਂ ਗੁਰੂ ਹਰਿਰਾਏ ਮਹਾਰਾਜ ਜੀ ਦੇ ਨਾਲ ਜੋੜਿਆ ਹੋਵੇ। ਕੁਦਰਤ ਨਾਲ ਪ੍ਰੇਮ ਅਤੇ ਸਿੱਖੀ ਵਿੱਚ ਸਿਖਾਇਆ ਗਿਆ ਹੈ ਬਲਿਹਾਰੀ ਕੁਦਰਤ ਵੱਸਿਆ ਗੁਰੂ ਤੇ ਇਹ ਕਹਿ ਕੇ ਗਏ ਹਨ। ਅਤੇ ਦੇਖੋ ਜਦੋਂ ਫੁੱਲ ਟੁੱਟਦਾ ਹੈ ਨਾ, ਜਿਹੜਾ ਵੱਡ ਯੋਧਾ ਦਲ ਭੰਜਨ ਹੈ ਗੁਰੂ ਸੂਰਮਾ ਹੈ ਉਹ ਗੁਰੂ ਉਹ ਕਹਿੰਦਾ ਨਹੀਂ ਪੁੱਤਰ, ਭਾਵੇਂ ਮੈਂ ਦੋ ਤਲਵਾਰਾਂ ਪਹਿਨਦਾ ਹਾਂ, ਭਾਵੇਂ ਚਾਰ ਜੰਗਾਂ ਜਿੱਤ ਗਈਆਂ ਹਨ, ਭਾਵੇਂ ਜਹਾਂਗੀਰ ਦੀ ਹਕੂਮਤ ਸਾਰੀ ਦੀ ਬਾਦਸ਼ਾਹੀ ਤੇ ਸਾਰੇ ਉਹਦੇ ਸੈਨਿਕ ਮੇਰੇ ਨਾਮ ਤੋਂ ਥਰ ਥਰ ਕੰਬਦੇ ਹਨ, ਪਰ ਮੇਰੇ ਅੰਦਰ ਦਇਆ ਬੜੀ, ਇੱਕ ਫੁੱਲ ਵੀ ਟੁੱਟਦਾ ਨਾ ਮੈਨੂੰ ਬੜੀ ਤਕਲੀਫ ਹੁੰਦੀ ਹੈ, ਫੁੱਲ ਨਹੀਂ ਟੁੱਟਣਾ ਚਾਹੀਦਾ ਪੁੱਤਰ। ਇਹ ਗੱਲ ਨੂੰ ਸਮਝਿਆ ਤੇ ਦੇਖੋ ਭਗਤ ਕਬੀਰ ਸਾਹਿਬ ਜੀ ਨੇ ਕਿਹਾ ਅਸੀਂ ਟੁੱਟਿਆਂ ਨੂੰ ਜੋੜਨਾ ਹੈ, ਜੁੜਿਆ ਹੋਇਆ ਨੂੰ ਤੋੜਨਾ ਨਹੀਂ ਹੈ। ਇਸ ਮਤਲਬ ਨੂੰ ਸਮਝ ਆਈਏ। ਭਗਤ ਕਬੀਰ ਜੀ ਕਹਿੰਦੇ ਪਾਤੀ ਤੋਰੈ ਮਾਲਣੀ ਪਾਤੀ ਪਾਤੀ ਜੀਉ, ਜਿਸ ਪਾਹਨ ਕੋ ਪਾਤੀ ਤੋਰੈ ਸੋ ਪਾਹਨ ਨਿਰਜੀਉ। ਕਹਿੰਦੇ ਭੁੱਲੀ ਮਾਲਣੀ ਹੈ ਇਹੋ ਸਤਿਗੁਰ ਜਾਗਤਾ ਹੈ ਦਿਉ, ਬ੍ਰਹਮਾ ਪਾਤੀ ਵਿਚਨਡਾਰੀ ਫੂਲ ਸ਼ੰਕਰ ਦਿਉ, ਹੇ ਭੁੱਲਣੀ ਮਾਲਣੇ ਤੂੰ ਕਿਹੜੇ ਪੱਤੇ ਤੋੜਦੀ ਹੈ, ਰੋਜ਼ ਆ ਕੇ ਪੱਤੇ ਤੋੜੀ ਜਾਂਦੀ ਹੈ, ਪੱਤੇ ਤੋੜੀ ਜਾਂਦੀ ਹੈ, ਰੋਜ਼ ਪੱਤੇ ਤੋੜਦੀ ਹੈ, ਫੁੱਲ ਤੋੜਦੀ ਹੈ, ਤੈਨੂੰ ਇਹ ਨਹੀਂ ਪਤਾ ਨਾ ਫੁੱਲਾਂ ਵਿੱਚ ਪੱਤਿਆਂ ਦੇ ਵਿੱਚ ਜਿੰਦ ਹੈ, ਪਰਮਾਤਮਾ ਹੈ, ਰੱਬ ਹੈ, ਤੇਰਾ ਵਿਸ਼ਨ, ਤੇਰਾ ਸ਼ਿਵ ਜੀ, ਤੇਰਾ ਸਾਰੇ ਦੇਵਤੇ ਇਹਦੇ ਵਿੱਚ ਬੈਠੇ ਹਨ, ਕੁਦਰਤ ਦਾ ਸਤਿਕਾਰ ਕਰ। ਗੁਰਬਾਣੀ ਨੇ ਇਹ ਗੱਲ ਕਹੀ ਕਿ ਜਿਹੜੇ ਵੱਡੇ ਵੱਡੇ ਰਾਜੇ ਮਹਾਰਾਜੇ ਹੁੰਦੇ ਸਨ ਪਾਪ ਮੈਂ ਕੀਤੇ, ਰਾਜਾ ਕਹਿੰਦਾ ਹੈ ਪਾਪ ਮੈਂ ਸਾਰੀ ਉਮਰ ਕੀਤੇ, ਬੜੇ ਵਿਕਾਰ ਭੋਗੇ, ਬੜੇ ਨਸ਼ੇ ਕੀਤੇ, ਬੜਾ ਲੋਕਾਂ ਦਾ ਮਾਲ ਖਾਇਆ, ਪੰਡਿਤ ਜੀ ਆਓ ਫਲਾਣੇ ਪਸ਼ੂ ਦੀ ਬਲੀ ਦਿਓ, ਇਹਨੂੰ ਵੱਢੋਗੇ ਕੱਟੋਗੇ ਤੇ ਸਾਰੇ ਪਾਪ ਮੇਰੇ ਉਹਦੇ ਸਿਰ 'ਤੇ ਕੱਟੇ ਜਾਣ, ਖਤਮ ਹੋ ਜਾਣ। ਗੁਰੂ ਨਾਨਕ ਨੇ ਇਸ ਗੱਲ ਨੂੰ ਸਮਝਿਆ, ਪਾਪ ਤੂੰ ਕਰੇ ਬਲੀ ਕਿਸੇ ਦੀ ਦਵੇ। ਗੁਰਦੇਵ ਨੇ ਬਾਣੀ ਵਿੱਚ ਕਿਹਾ, ਭਗਤ ਕਬੀਰ ਜੀ ਕਹਿੰਦੇ ਸਰ ਜਿਉ ਕੱਟ ਹੈ ਨਿਰਜਿਉ ਪੂਜੈ ਅੰਤ ਕਾਲ ਕੋ ਭਾਰੀ। ਹੇ ਬੰਦੇ ਪੱਥਰਾਂ ਮੂਰਤੀਆਂ ਦੇ ਅੱਗੇ ਜਿਨ੍ਹਾਂ ਵਿੱਚ ਜਿੰਦ ਨਹੀਂ ਹੈ, ਉਹਨਾਂ ਦੇ ਅੱਗੇ ਜਿਨ੍ਹਾਂ ਵਿੱਚ ਜਿੰਦ ਹੈ ਪਸ਼ੂਆਂ ਨੂੰ ਤੁਝ ਟਕਾਉਣਾ ਹੈ, ਇਹ ਤੇਰੇ ਜੀਵਨ ਦਾ ਸਭ ਤੋਂ ਵੱਡਾ ਪਾਪ ਹੈ। ਇਹ ਗੱਲ ਗੁਰੂ ਨਾਨਕ ਨੇ ਕਹੀ ਬਾਣੀ ਵਿੱਚ। ਮਾਣ ਸੁਖਾਣੇ ਕਰੇ ਨਿਵਾਜ ਛੁਰੀ ਬਗਾਏ, ਤਿੰਨ ਗੱਲ ਤਾਕ ਨਹੀਂ, ਇਹਨਾਂ ਜੀਆਂ ਜੰਤਾਂ ਦੀ ਬਲੀ ਨਹੀਂ, ਇਹਨਾਂ ਦਾ ਸਤਿਕਾਰ ਕਰੋ। ਹਾਂ ਜੇ ਪ੍ਰਾਣ ਦੇਣੇ ਹੈ ਨਾ, ਜੇ ਪ੍ਰਾਣ ਦੇਣੇ ਹੀ ਹੈ ਆਪਣੇ ਪ੍ਰਾਣ ਦੇ, ਦੂਜਿਆਂ ਨੂੰ ਕਿਉਂ ਮਰਵਾਉਣਾ ਹੈ, ਦੂਜਿਆਂ ਦੀ ਬਲੀ। ਪਾਪ ਤੂੰ ਕਰੇ ਭੁਗਤੇ ਕੋਈ, ਆਪ ਤੂੰ ਪ੍ਰਾਣ ਤਿਆਰ ਕਰ, ਆਪਾ ਵਾਰ ਆਪਾ ਵਾਰ। ਬਾਣੀ ਅੰਦਰ ਸਾਹਿਬ ਨੇ ਕਿਹਾ, ਗੁਰਦੇਵ ਕਹਿੰਦੇ ਕੋਈ ਜਨ ਹਰ ਸਿਉਂ ਦੇਵੈ ਜੋਰ, ਚਰਨ ਗਉ ਬਕੋ ਸ਼ੁਭ ਰਸਣਾ ਦੀਜੈ, ਪ੍ਰਾਣ ਅਕੋਰ ਆਪਣੇ ਪ੍ਰਾਣ ਤਿਆਗ ਤੂੰ, ਕਹਿ ਮੈਂ ਪਾਪ ਕੀਤੇ ਹਨ, ਆਪਾ ਵਾਰ ਆਪੇ ਦਾ ਖਤਮਾ ਕਰ, ਬੇਨਤੀ ਕਰ ਮਾਲਕ ਅੱਗੇ ਮੈਂ ਪਾਪ ਕੀਤੇ, ਦੂਜੇ ਨੂੰ ਵੀ ਤੂੰ ਕਿਉਂ ਮਰਵਾਉਣਾ ਹੈ। ਇਹਦਾ ਮਤਲਬ ਕੁਦਰਤ ਨਾਲ ਪ੍ਰੇਮ ਹੈ। ਭਾਈ ਸਾਹਿਬ ਭਾਈ ਵੀਰ ਸਿੰਘ ਕਹਿੰਦੇ ਡਾਲੀ ਨਾਲੋਂ ਤੋੜ ਨਾ ਸਾਨੂੰ, ਅਸਾਂ ਹੱਟ ਮਹਿਕ ਦੀ ਲਾਈ, ਜੇ ਲੱਗ ਗਾਹਕ ਆ ਕੇ ਸੁੰਘੇ ਖਾਲੀ ਇੱਕ ਨਾ ਜਾਈ। ਉਹਦਾ ਇਹੀ ਇਸ਼ਾਰਾ ਸੀ ਨਾ ਕਿ ਫੁੱਲਾਂ ਪੱਤਿਆਂ ਅੰਦਰ ਇਸ ਬਨਸਪਤੀ ਦੇ ਅੰਦਰ ਜਿੰਦ ਹੈ, ਬਨਸਪਤੀ ਇਹ ਕਹਿ ਰਹੀ ਹੈ ਜੋ ਗੁਰੂ ਹਰਿਰਾਏ ਮਹਾਰਾਜ ਜੀ ਸਮਝਾ ਕੇ ਗਏ ਹਨ ਕਿ ਸੰਸਾਰ ਦੇ ਲੋਕੋ ਬਨਸਪਤੀ ਦਾ ਸਤਿਕਾਰ ਕਰੋ। ਅੱਜ ਇਹ ਗੱਲ ਸੰਸਾਰ ਪੱਧਰ 'ਤੇ ਪ੍ਰਚਲਿਤ ਹੋਈ ਪਰ ਸਿੱਖ ਨੂੰ ਇਸ ਗੱਲ ਦਾ ਪਤਾ ਹੀ ਨਹੀਂ ਹੈ, ਅਤੇ ਮੇਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਵਿੱਚੋਂ ਵਿਚਾਰ ਆਏ ਹਨ, ਸਿੱਖ ਨੂੰ ਪਤਾ ਹੀ ਨਹੀਂ ਹੈ ਅਤੇ ਮੇਰੇ ਗੁਰੂ ਨੇ ਵਿਸ਼ਾ ਆਰੰਭ ਕੀਤਾ ਸੀ, ਪਤਾ ਹੀ ਨਹੀਂ ਹੈ ਕਿੰਨੇ ਜੀਵ ਜੰਤੂਆਂ ਨੂੰ ਗੁਰੂ ਸਾਹਿਬ ਜੀ ਨੇ ਆਪ ਪਾਲਿਆ, ਸ਼ਿਕਾਰ ਵੀ ਕੀਤੇ ਜਿੱਥੇ ਲੋੜ ਸੀ, ਇਹ ਵੀ ਜ਼ਰੂਰੀ ਸੀ ਸਿੱਖਾਂ ਦੇ ਵਿੱਚ ਰੋਹ ਭਰਨ ਵਾਸਤੇ, ਜੋਸ਼ ਭਰਨ ਵਾਸਤੇ, ਪਰ ਗੁਰੂ ਸਾਹਿਬ ਜੀ ਨੇ ਕਿੰਨੇ ਪਰਿੰਦਿਆਂ ਨੂੰ, ਪੰਛੀਆਂ ਨੂੰ, ਜਾਨਵਰਾਂ ਨੂੰ ਆਪਣੀ ਹਜ਼ੂਰੀ ਵਿੱਚ ਕੀਰਤਪੁਰ ਸਾਹਿਬ ਵਿਖੇ ਚਿੜੀਆ ਘਰ ਤਿਆਰ ਕੀਤੇ, ਜੂ ਤਿਆਰ ਕੀਤੇ, ਰਾਜੇ ਮਹਾਰਾਜੇ ਆਉਣੇ ਉਹਨਾਂ ਨੂੰ ਤਾਕੀਦ ਦੇਣੀ ਵੀ ਨਹੀਂ ਸ਼ਿਕਾਰ ਬੰਦ ਕਰ ਦਿਓ, ਇਸ ਤਰ੍ਹਾਂ ਜੀਆਂ ਦਾ ਘਾਤ ਬੰਦ ਕਰ ਦਿਓ, ਬਲੀਆਂ ਬੰਦ ਕਰ ਦਿਓ, ਸਤਿਕਾਰ ਕਰੋ ਕੁਦਰਤ ਦਾ। ਇੱਕ ਸਿੱਖਿਆ ਨੇ ਜੀਵਨ ਬਦਲ ਦਿੱਤਾ। ਇਉਂ ਕਹੀਏ ਜੇ ਗੁਰੂ ਦੀ ਵਿਚਾਰ ਨੂੰ ਅੱਜ ਸਮੁੱਚਾ ਸੰਸਾਰ ਬਣਾ ਲਵੇ ਤਾਂ ਪੂਰੀ ਕਾਇਨਾਤ ਬਦਲਦੀ ਹੈ, ਪੂਰੀ ਕਾਇਨਾਤ। ਕੁਦਰਤ ਦਾ ਸਤਿਕਾਰ, ਕੁਦਰਤ ਦੀ ਪੂਜਾ ਨਹੀਂ। ਰੋਜ਼ ਸਿੱਖ ਪੜ੍ਹਦਾ ਹੈ ਗਗਨ ਮੈਂ ਥਾਲ ਰੱਬ ਚੰਦ ਕੁਦਰਤ ਦਾ ਸਤਿਕਾਰ, ਗਗਨ ਮੈਂ ਥਾਲ ਰੱਬ ਚੰਦ ਦੀਪਕ ਬਣੇ, ਤਾਰਕਾ ਮੰਡਲ ਜਨਕ ਮੋਤੀ, ਧੂਪ ਮਲਿਆਂਤ ਨੂੰ ਪਵਨ ਚਬਰੂ ਕਰੇ, ਸਗਲ ਬਦਰਾਏ ਫਲੰਤ ਜੋਤੀ। ਕੋਈ ਫੁੱਲ ਸਾਡੇ ਕੋਲੋਂ ਟੁੱਟੇ ਨਾ,